फिर आंदा जी ठीक है और फिर मैं आलो मैं शेयर शोर दिते फिर अगू की होना फिर अगू बड़ा ताबेदार जी जी दे पर सारी गल बात ऐ काम होया सर बस तेन ये दसिया कि निके मोटे शिवा शिकारी शिकार नहीं करता शिवा शिकारी के खिलाफ पर्सनैलिटी नहीं आते निके मोटे शिकार नहीं करते गलेल गलूल जेडे कर काम खराब होना बस हूं थोड़े जे ना काम थोड़ा जा हो गया आउट बंदा शंदा नहीं लभ रहा नहीं तो हूं भी बंदा मैं दरह दरह जिडे जानवर फड़ फुड़ लैंदा ना ये कख भी नहीं मेरे अगे शेर किथे दे गिज्जे ने असा तो कभी गिदड़ा का शिकार नहीं किया शिवा शिकारी ब्रांड कि वे वे मुल्क के शिकारियां शिकूरिया को तुर चीज उ पुछी शिवा शिकारी कौन है किताबा च ना लिखे है मेरा ठीक है ना किताबा च वह जो हिरन वाला शिकार से हिरन एक फटदा बादशाह तो हिरन का बच्चा फड़ लैंदा तो हिरन मगर मगर भजदी है वह भी मैं ही सा हिरन वेख मैं छड़ छड़ा हिरन दवा दी तो मैं रातों रात अमीर हो गया तुहानू भुल गया हूं तो तेरा होर इंतजाम हो गया महंगाई बड़ी हो गई हूँ थोड़ी गुरबत छा गई है हूँ मैं थोड़ा गरीब हो गई हूँ अस्सलाम वालेकुम जी वालेकुम अस्सलाम हाँ जी भाजी कितों आए हो बड़ा ना सुनिया पाकिस्तान जांदे ने अल्लाह दी रहमत नाल बड़ा वड्डा शिकारी है शीशे शिकारी नूं मिलना बुलायो जरा भाजी ओ तेरे सामने शिवा शिकारी बैठे है तू शिवे शिकारी नूं कित्थे लभना जाके तेरे सामने बैठे एडा वड्डा शिकारी बैठे है वेख मैं तेन खलो के मारा वे एडा वड्डा शिवा शिकारी है तेरे सामने शिवा शिकारी ओ तेरे को वालेकुम अस्सलाम हां जी भाजी की काम सी तुहानू भाजी काम बड़ा जरूरी ठहरना पै गया मेरे ना रिश्तेदार रहिंदे ने कश्मीर अच्छा गल अज तू 20 साल पहला दी अच्छा तकरीबन ना 20 साल पहला ना रात 2 बजे का टाइम सी ते ठंड ते धुंदा पईया पहाड़ा च ना तुहानू पता है फिर कोई बंदा नहीं नजर आंदा नेरा ही नेरा हर पासे ना बिजली का दौर दीवे बलदे सन फिर भी धुंदा पईया कोई बंदा नहीं नजर आंदा और रिश्तेदारां दे ना घर दे कोल ना एक आ जांदा बदमानस अच्छा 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 ए खंबे जिड्डा दा कद दे 70 फुट अच्छा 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 वालेकुम वालेकुम खंबे जिड्डा दा कद 70 फुट अच्छा ते ए चराई ओदी 16-17 फुट अच्छा काला रंग है ओदा अच्छा घट तो घट भी तुहाडे जिड्डा ओदा एक दंद है बदमानस दा अल्लाह ਉਹ ਨਾ ਮੇਰੇ ਰਿਸ਼ਤੇਦਾਰਾਂ ਦੇ ਘਰ ਨਾ ਅੱਛਾ ਅੱਛਾ ਕੰਧਾਂ ਤਾਂ ਛੋਟੀਆਂ ਛੋਟੀਆਂ ਫਿਰ ਬਦਮਾਨਸ ਦਾ ਜਿੱਡਾ ਕੱਦ ਉਹ ਤਾਂ ਕੰਧਾਂ ਟੱਪ ਕੇ ਉਹਨਾਂ ਦੇ ਘਰ ਵਾਰ ਜਾਂਦੇ ਠੀਕ ਹੈ ਉਹ ਕੀ ਤੁਸੀਂ ਫੜ ਲਿਆ ਨਹੀਂ ਫੜਿਆ ਨਹੀਂ ਗੱਲ ਸੁਣੋ ਨਾ ਤੁਹਾਡੇ ਕੰਮ ਦੀ ਗੱਲ ਹੈ ਅੱਛਾ ਅੱਛਾ ਉਹ ਨਾ ਉੱਥੇ ਇੱਕ ਬੱਚਾ ਨਾ ਨਾ ਚਲੂੰਗੀ 'ਚ ਪਾਇਆ ਸੀ ਅੱਛਾ ਅੱਛਾ ਬੱਚਾ ਸੀ ਬੜਾ ਰੰਗ ਰੂਪ ਵਾਲਾ ਸੋਹਣਾ ਅੱਛਾ ਮਾਸ਼ਾ ਚਲੂੰਗੀ ਸਮਝਦੇ ਹੋ ਆਹੋ ਸਮਝਣਾ ਪਿਆ ਮੈਂ ਇਹਦੇ ਚ ਬੱਚੇ ਨੂੰ ਪਾਇਦਾ ਝੁੰਡੇ ਦੇਈਦੇ ਨੇ ਆਹੋ ਇਹ ਸਾਲ ਕੋਈ ਆਇਆ ਹੀ ਨਹੀਂ ਲੈਂਦਾ ਰਿਹਾ ਝੁੱਲੇ ਝੁੱਲੇ ਅੱਛਾ ਜੀ ਹਾਂਜੀ ਤੇ ਉਹ ਨਾ ਬੱਚੇ ਨੂੰ ਨਾ ਉਹ ਬਦਮਾਨਸ ਨੂੰ ਬੱਚੇ ਨਾਲ ਹੋ ਜਾਂਦਾ ਇਸ਼ਕ ਵੇਨਿਆ ਥਾਰ ਪਹਿਲੀ ਨਜ਼ਰ ਅੱਛਾ ਧੀਆਂ ਪੁੱਤਰਾਂ ਨਾਲ ਹਾਂ ਅੱਛਾ ਅੱਛਾ ਉਹ ਬਦਮਾਨਸ ਨਾ ਉਹ ਬੱਚੇ ਨੂੰ ਚੁੱਕ ਕੇ ਲੈ ਜਾ ਕੇ ਨੱਸ ਜਾਂਦਾ ਅੱਛਾ ਉਹ ਜਿਵੇਂ ਉਹ ਸ਼ਾਮ ਹੈ ਦੁਆਂ ਦੁਆਂ ਵਾਲੀ ਹਾਂ ਉਹ ਬੱਚੇ ਨੂੰ ਨਾ ਜਾਂ ਹੱਥ ਤੇ ਚੁੱਕਦਾ ਅੱਛਾ ਐਡਾ ਐਡਾ ਉਹਦਾ ਹੱਥ ਭਾਜਿਆ ਬਾਹਾਂ ਦਾ ਵੱਡਾ ਵੱਡਾ ਅੱਛਾ ਉਹਨੂੰ ਲੈ ਕੇ ਨਾ ਉਹ ਨੱਸ ਜਾਂਦਾ ਵੇ ਹਾਂ ਉਹ ਅਸੀਂ ਲੱਭਦੇ ਰਹੇ ਮੈਂ ਵੀ ਭਾਜੀ ਅਲਹਮਦੁਲਿਲਾ ਸ਼ਿਕਾਰੀ ਹਾਂ ਅੱਛਾ ਪਰ ਮੈਂ ਗਲੇਲਾਂ ਵਾਲਾ ਸ਼ਿਕਾਰੀ ਹਾਂ ਛੋਟਾ ਮੋਟਾ ਨਹੀਂ ਨਹੀਂ ਭਾਜੀ ਅਸੀਂ ਸਾਡਾ ਕੰਮ ਹੀ ਅਸੀਂ ਉਹਨਾਂ ਨਾਲ ਮੂੰਹ ਸਲਾਮ ਹੀ ਨਹੀਂ ਲੈਂਦੇ ਜਿਹੜੇ ਏਡੇ ਛੋਟੇ ਛੋਟੇ ਸ਼ਿਕਾਰੀ ਹੁੰਦੇ ਆ ਨਹੀਂ ਭਾਜੀ ਕੰਮ ਦੀ ਗੱਲ ਮੈਂ ਕੰਮ ਦੀ ਗੱਲ ਹੈ ਅਸੀਂ ਏਡੇ ਛੋਟੇ ਸ਼ਿਕਾਰੀਆਂ ਨੂੰ ਮੂੰਹ ਨਹੀਂ ਲਾਂਦੇ ਮੇਰੀ ਗੱਲ ਮੈਨੂੰ ਦੱਸ ਸ਼ਿਵਾ ਸ਼ਿਕਾਰੀ ਕੌਣ ਹੈ ਸ਼ਿਵਾ ਸ਼ਿਕਾਰੀ ਤੁਸੀਂ ਇਹਨੂੰ ਸਾਡੇ ਪਾਕਿਸਤਾਨ 'ਚ ਫਿਰ ਤੈਨੂੰ ਪਤਾ ਲੱਗੇ ਸ਼ਿਵਾ ਸ਼ਿਕਾਰੀ ਕੌਣ ਹੈ ਜੀ ਮੇਰੀ ਗੱਲ ਤਾਂ ਸੁਣੋ ਤੁਸੀਂ ਇਹਨਾਂ ਨੂੰ ਨਹੀਂ ਜਾਣਦੇ ਮੈਂ ਗਿਆ ਵਾਂ ਜੰਗਲ 'ਚ ਮੈਂ ਵੀ ਸ਼ਿਕਾਰੀਆਂ ਨਾ ਮੈਂ ਗਿਆ ਵਾਂ ਜੰਗਲ 'ਚ ਅੱਛਾ ਮੈਂ ਵੇਖਿਆ ਬਦਮਾਨਸ ਜਿਹੜਾ ਨਾ मेरे ते हथवा साला काम ही नहीं उन्हें ते वापस नहीं कीता बच्चा मैं गया वा बड़े तरले भी कीते ने ते भाजी मैं पूरे पाकिस्तान च फिरिया वड्डियां वड्डियां शिकारियां कोल गया वा अच्छा
ਉਹਨਾਂ ਮੈਨੂੰ ਇਹ ਹੀ ਆਖਿਆ ਕਿ ਬਈ ਤੁਹਾਨੂੰ ਪੂਰੇ ਪਾਕਿਸਤਾਨ ਚ ਇੱਕੋ ਹੀ ਸ਼ਿਕਾਰੀ ਨੇ ਤੁਹਾਡਾ ਕੰਮ ਕਰਨਾ ਹੈ, ਉਹਦਾ ਨਾਂ ਹੈ ਸ਼ੀਫਾ ਸ਼ਿਕਾਰੀ। ਬਿਲਕੁਲ ਬਿਲਕੁਲ ਵਾਕਈ ਅੱਛਾ, ਉਹਦਾ ਨਾਂ ਹੈ ਸ਼ੀਫਾ ਸ਼ਿਕਾਰੀ। ਮੈਂ ਤੁਹਾਡੇ ਕੋਲ ਤਦ ਵਾਸਤੇ ਆਇਆ ਭਾਜੀ ਕਿ ਜਿੰਨਾ ਤੁਹਾਡਾ ਖਰਚਾ ਲੱਗੇਗਾ ਆਉਣ ਜਾਣ ਦਾ ਜੰਗਲ ਤੱਕ, ਤੇ ਜੋ ਤੁਹਾਡੀ ਡਿਮਾਂਡ ਹੋਏਗੀ ਉਹਦੇ ਮੁਤਾਬਕ ਤੁਹਾਨੂੰ ਪੈਸੇ ਦਿਆਂਗੇ। ਅੱਛਾ, ਸਾਨੂੰ ਉਹ ਬੱਚਾ ਉਹਦੇ ਕੋਲ ਵਾਪਸ ਲੈ ਕੇ ਦਿਓ। ਯਾਰ ਪਤਾ ਕੀ ਹੈ, ਦਰਅਸਲ ਗੱਲ ਹੈ ਵੇ ਕਿ ਮੈਂ ਹੁਣ ਸ਼ਿਕਾਰ ਤੇ ਨਹੀਂ ਜਾ ਸਕਦਾ, ਮੇਰਾ ਦਿਲ ਬੜਾ ਕਰਦਾ ਐਨ, ਮੇਰੇ ਤਰ੍ਹਾਂ ਦਿਲ ਮੇਰਾ ਬੜਾ ਕਰਦਾ, ਬਾਕੀ ਮੇਰੇ ਮੂਹਰੇ ਖਿਸਕੇ ਨੇ। ਭਾਜੀ ਪੈਸਿਆਂ ਦੀ ਨਹੀਂ ਤੁਸੀਂ ਟੈਨਸ਼ਨ ਲੈਣੀ, ਜਿੰਨੇ ਪੈਸੇ ਆਖੋਗੇ ਤੁਹਾਨੂੰ ਦਿਆਂਗੇ। ਯਾਰ ਮੇਰੇ ਮੋਹਰੇ ਖਿਸਕ ਗਏ ਨੇ ਯਾਰ, ਮੇਰੇ ਤੁਹਾਡੇ ਤੋਂ ਬਗੈਰ ਕੋਈ ਬੰਦਾ ਕੰਮ ਨਹੀਂ ਨਾ ਕਰ ਸਕਦਾ। ਤੁਹਾਡੇ ਦੇ ਕੀ ਯਾਰ, ਤੂੰ ਉਹਨੂੰ ਗਲੇਲ ਦੇ ਨਾਲ ਮਾਰ ਲੈਣਾ ਸੀ ਤੇ ਉਹ ਤੁਹਾਡੇ ਤੋਂ ਇਲਾਵਾ ਕੋਈ ਬੰਦਾ ਕੰਮ ਨਹੀਂ ਕਰ ਸਕਦਾ, ਤੇ ਤੁਸਾਂ ਤੇ ਉਹਨੂੰ ਆਵਾਜ਼ ਮਾਰਨੀ ਹੈ ਤੇ ਉਹਨੇ ਤੁਹਾਡੇ ਕਦਮਾਂ 'ਚ ਆ ਜਾਣਾ। ਯਾਰ ਅੱਗੇ ਗੱਲ ਸੁਣੀ ਹੈ, ਸ਼ੇਰ ਸੁਣਨਾ, ਓਏ ਸ਼ੇਰਾਂ ਦੀ ਹੋਰ ਗੱਲ ਏ, ਸ਼ੇਰਾਂ ਨੇ ਤਾਂ ਮੇਰੀ ਸਲਾਮ ਦੁਆ ਨਾ ਪੁਰਾਣੀ, ਇਹ ਮੇਰੀ ਤਾਂ ਹਾਥੀਆਂ ਨਾਲ ਵੀ ਹੈ ਸੀ, ਜਿਹੜਾ ਫਿਲਮ ਵੇਖੀ ਆ ਨਾ ਹਾਥੀ ਵਾਲੀ, ਹਾਥੀ ਵਿੱਚ ਇੱਕ ਮਰ ਜਾਂਦਾ ਵਿਚਾਰਾ, ਉਹ ਹਾਥੀ ਮੇਰੇ ਹਾਥੀ ਮੇਰਾ ਸਾਥੀ, ਉਹ ਵੀ ਮੇਰਾ ਹੀ ਹਾਥੀ ਸੀ, ਉਹ ਮੈਂ ਪਾਇਆ ਸੀ ਉੱਥੇ। ਲੱਗਦਾ ਵੀ ਤਲੀ ਤੇ ਚੁੱਕ ਲੇ, ਉਹਦੀ 16 ਫੁੱਟ ਚੜਾਈ ਏ, ਠੀਕ ਹੈ, ਤਕਰੀਬਨ 4 ਮੰਜ਼ਲਾਂ ਹੋਣਾ ਕੋਠੀ ਦੀਆਂ, ਐਡਾ ਉਹਦਾ ਕੱਦ ਬਣਦਾ ਤੇ ਜਿੱਡਾ ਤੁਹਾਡਾ ਕੱਦ ਨਾ ਐਡਾ ਐਡਾ ਉਹਦਾ ਇੱਕ ਦੰਦ ਏ। ਪਰ ਫਿਰ ਤੁਸੀਂ ਉਸਤਾਦ ਲੋਕ ਹੋ, ਤੁਹਾਨੂੰ ਉਹਨੇ ਕੁਝ ਨਹੀਂ ਆਖਣਾ। ਉਹ ਨਹੀਂ ਨਹੀਂ ਇੰਜ ਨਹੀਂ ਹੋਣਾ, ਮੇਰੇ ਮੋਹਰੇ ਖਿਸਕ ਗਏ ਨੇ, ਉਹਨੇ ਮੇਰੇ ਮੋਹਰੇ ਮਰੋੜ ਛੱਡਣੇ ਨੇ, ਮੈਂ ਤੇ ਸਾਹਮਣੇ ਗਿਆ ਬਿਆਨਾ ਦੱਸੋ। ਮੋਹਰੇ ਨਹੀਂ ਖਿਸਕੇ ਤੇ ਉਹ ਆਪ ਖਿਸਕੇ ਆਂ, ਤੂੰ ਬੜੀਆਂ ਖਰੇਗਾ ਅਮਰੀਕਾ ਦੀਆਂ, ਉਹ ਤੂੰ ਚੁੱਪ ਕਰ, ਉਹ ਚੁੱਪ ਕਰ, ਤੂੰ ਅਮਰੀਕਾ ਦੀਆਂ, ਉਦੋਂ ਹੋਰ ਸੀ, ਉਦੋਂ ਜਵਾਨੀ ਦਾ ਟਾਈਮ ਸੀ, ਹੁਣ ਮੈਂ ਵਡੇਰਾ ਹੋ ਗਏ ਆਂ। ਉਹ ਭਾਜੀ ਤੁਸੀਂ ਬਿਆਨਾ ਦੱਸੋ, ਬਿਆਨਾ ਕਿੰਨਾ ਲੈਣਾ, ਕੰਮ ਕਰੋ, 20 ਸਾਲ ਹੋ ਗਏ ਨੇ, ਬੱਚਾ ਉੱਥੇ ਟਾਰਜ਼ਨ ਬਣ ਗਏ ਆ। ਉਹ ਨਹੀਂ ਨਹੀਂ ਉੱਥੇ ਜੋ ਵੀ ਹੈ, ਹੁਣ ਗੋਰੀਲਾ ਦਾ ਕੰਮ ਨਹੀਂ ਮੈਂ ਕਰਦਾ, ਮੇਰੇ ਮੋਹਰੇ ਖਿਸਕ ਗਏ ਨੇ, ਬਸ ਕਰੋ ਓਏ, ਮੈਂ ਨਹੀਂ ਜਾ ਸਕਦਾ ਉੱਥੇ, ਤੁਹਾਡੀ ਬਹੁਤ ਮਿਹਰਬਾਨੀ। ਮੈਂ ਸਾਰੇ ਪਾਕਿਸਤਾਨ 'ਚ ਫਿਰਿਆ, ਜਿਹਦੇ ਕੋਲ ਗਿਆ ਉਹਨਾਂ ਸ਼ੀਸ਼ੇ, ਓਏ ਐ ਤੇ ਤੂੰ ਹਜੇ ਤੱਕ ਸੁਣੇਗਾ, ਮੇਰੇ ਮਰਨ ਤੋਂ ਬਾਅਦ ਵੀ ਸੁਣੇਗਾ, ਆ ਫਿਲਮ ਵੇਖ ਲਈਆਂ ਕੰਮ ਕਰੋ ਨਾ ਸਾਡਾ। ਉਹ ਨਹੀਂ ਮੇਰਾ ਤਾਂ ਕਿਤਾਬਾਂ 'ਚ ਵੀ ਨਾਂ ਲਿਖਿਆ, ਤੈਨੂੰ ਪਤਾ ਮੇਰੇ ਮੋਹਰੇ ਖਿਸਕ ਗਏ ਨੇ, ਮੈਂ ਨਹੀਂ ਜਾ ਸਕਦਾ, ਕਿਸੇ ਕੀਮਤ 'ਤੇ ਵੀ ਨਹੀਂ ਮੈਂ ਜਾ ਸਕਦਾ। ਆਪ ਖਿਸਕੇ ਆ ਤੇ ਮੋਹਰੇ ਕਿ ਤੂੰ ਖਿਸਕ ਗਿਆ, ਓਏ ਤੂੰ ਚੁੱਪ ਕਰ ਓਏ, ਆਰਾਮ ਨਾਲ ਗੱਲ ਕਰ, ਸ਼ੀਫਾ ਸ਼ਿਕਾਰੀ ਤੂੰ ਹੋਏਦਾ, ਮੈਂ ਸ਼ੀਫਾ ਸ਼ਿਕਾਰੀ ਆ ਵਾਂ, ਹਾਂ ਤੇ ਗੱਲ ਨਾ ਮੇਰਾ ਨਾਂ ਲਿਖੇ ਆ ਕਿਤਾਬਾਂ 'ਚ। ਨਹੀਂ ਯਾਰ ਕੰਮ ਔਖਾ ਹੈ, ਮੈਂ ਨਹੀਂ ਕਰ ਸਕਦਾ ਕੰਮ, ਕੰਮ ਔਖਾ ਕੀ ਹੈ, ਸ਼ੀਫਾ ਸ਼ਿਕਾਰੀ ਦਾ ਖੱਬੇ ਹੱਥ ਦਾ ਕੰਮ ਹੈ, ਬਾਕੀ ਮੇਰੇ ਮੋਹਰੇ ਖਿਸਕ ਗਏ ਨੇ। ਮੈਂ ਉਧਰੋਂ ਟੁਰਦਾ ਆਇਆ, ਮੈਂ ਘੰਟੇ ਦਾ ਭਾਜੀਆਂ ਗੱਲਾਂ ਮੈਂ ਸੁਣਨਾ। ਅੱਛਾ ਅੱਗੇ ਅੱਗੇ ਮੇਰੇ ਮੁੰਡੇ ਨੇ ਇਹਦੇ ਮੁੰਡੇ ਨੂੰ ਖੜਿਆ ਕੇ ਦੌਰਾ ਛੇਤੀ, ਅੱਬੇ ਮੇਰੇ ਅੰਦਰ 'ਚ ਬਿੱਲੀ ਵੜ ਗਈ ਹੈ, ਘਰ ਦੇ ਵਿੱਚ ਸੁੱਤੇ ਆਏ ਤਾਂ ਪਤਾ ਨਹੀਂ ਲੱਗਾ ਤੇ ਬਿੱਲੀ ਵੜ ਗਈ ਹੈ, ਤੇ ਹੁਣ ਇਹ ਪੈਂਦਾ ਕਿ ਮੈਂ ਸ਼ੇਰਾਂ ਦਾ ਨਾ ਕਾਰ ਕਰਨਾ ਤੇ ਮੈਂ ਐਂਡ ਕਰਨਾ, ਉਹ ਮੈਂ ਤੇਰੇ ਰੈਂਪਟਾ ਮਾਰਨੀ ਓਏ, ਤੂੰ ਰੈਂਪਟਾ ਮਾਰਨੀ ਓਏ, ਸ਼ਿਕਾਰੀ ਨਹੀਂ ਤੂੰ ਜਾਣਦਾ ਮੇਰੇ ਮੋਹਰੇ ਖਿਸਕੇ, ਉਹ ਤੇ ਬੈ ਕੇ ਲੱਗਾਵਾਂ ਦੀ, ਉਹ ਮੈਂ ਤੇਰੇ ਰੈਂਪਟਾ ਮਾਰਨੀ ਨਹੀਂ, ਤੂੰ ਰੈਂਪਟਾ ਕਿਉਂ ਮਾਰਨਾ, ਤੂੰ ਸ਼ਿਕਾਰ ਕਰ ਹੈ, ਤੇਰਾ ਪਤਾ ਲੱਗੇ ਤੂੰ ਸ਼ਿਫਾ ਸ਼ਿਕਾਰੀ ਹੈ, ਤੁਹਾਨੂੰ ਪਤਾ ਲੱਗੇ ਮੇਰੇ ਕੋਲ ਜਿੱਥੇ ਗਿਆ ਪਾਕਿਸਤਾਨ ਤੇਰਾ ਨਾਂ ਲੈਂਦੇ ਨੇ ਸ਼ਿਫਾ ਸ਼ਿਕਾਰੀ ਦਾ, ਬੋਲ ਲੈ ਸ਼ਿਫਾ ਸ਼ਿਕਾਰੀ ਹੈ ਕਾਹਦਾ, ਓਏ ਮੈਂ ਤੇਰੇ ਰੈਂਪਟਾ ਮਾਰਨੀ ਓਏ, ਤੇਰੇ ਤੇ ਪਿੰਡ ਵਾਲੇ ਤੇਰੇ ਨਾਲ ਨਹੀਂ ਹੈ, ਓਏ ਹੱਥ ਨਾ ਲਾਈ, ਤੇਰੇ ਪਿੰਡ ਵਾਲੇ ਤੇਰੇ ਨਾਲ ਨਹੀਂ ਮਾਰ ਸਕੀ ਹੈ, ਓਏ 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 ਬਿੱਲੀ ਤੇਰੇ ਮੋਹਰਿਆਂ ਦਾ ਮਸਲਾ ਅੱਜ ਬਣ ਗਿਆ, ਉੱਪਰਾਂ ਮੂੰਹ ਕਰ ਕੇ ਗੱਲ ਕਰ, ਥੁੱਕਣ ਲੱਗੇ ਮੋਹਰਿਆਂ ਦਾ ਮਸਲਾ ਅੱਜ ਬਣ ਗਿਆ, ਬਿਲਕੁਲ ਥੁੱਕ ਥੁੱਕ ਵਾਲੀ ਗੱਲ ਨਾ ਮਿਲਾਓ, ਗੱਲ ਜਿਹੜੀ ਹੋ ਰਹੀ ਹੈ ਗੱਲ ਉਹ ਕਰੋ, ਤੂੰ ਦੱਸ ਕੰਮ ਕਰਨਾ ਕਿ ਕੋ ਸ਼ੇਰ ਫੜਿਆ, ਮਰਦੀ ਇੱਕ ਬਿੱਲੀ ਨਹੀਂ ਤੇ ਚੱਲਾਂ ਛੇੜੀਆਂ ਗੱਲਾਂ ਉਧਰੋਂ ਸੁਣਦਾ ਆਇਆ, ਮੈਂ ਤੇਰੇ ਕੋਲ ਬੈਠਾ, ਤੂੰ ਕਹਿੰਦਾ ਸ਼ੇਰ ਓਏ ਸ਼ੇਰ ਤੇ ਮੈਂ ਤਾਂ ਦੇ ਛੜੀ, ਤੂੰ ਤੇਰੇ ਵਾਸਤੇ ਤੇ ਫਿਰ ਕੰਮ ਮੈਂ 2 ਮਹੀਨੇ ਬਾਹ ਨਹੀਂ ਧੋਤੀ, ਉਹ ਬਾਹ ਤੇ ਮੈਲ ਜੰਮੀ, ਉਹ ਸ਼ੇਰ ਨੂੰ ਸ਼ੇਰ ਦੇ ਵਿੱਚੋਂ ਮੈਂ ਕਾਂ ਫੜ ਲਿਆ ਸੀ, ਜਿਹੜਾ ਕੀੜਾ ਸੀ ਨਾ ਸ਼ੇਰ ਦੇ ਵਿੱਚ ਗੁੱਸੇ ਵਾਲਾ, ਤੇ ਇਹਦਾ ਵੀ ਗਰੀਲੇ ਦਾ ਜੋ ਕੀੜਾ ਫੜ ਲੈਣਾ ਤੇ ਉਹਨੇ ਤੇਰੇ ਕਾਬੂ ਆ, ਉਹਨੇ ਮੇਰਾ ਕੀੜਾ ਫੜ ਲੈਣਾ, ਮੂੰਹ ਪਰਾਂ ਰੱਖ ਕੇ ਗੱਲ ਕਰ, ਮੂੰਹ ਤੇ ਥੁੱਕ ਨਾ, ਸਾਡਾ ਕੰਮ ਕਰਦੇ ਤੇਰੇ ਵਾਸਤੇ ਕੱਖ ਨਹੀਂ ਆਇਆ, ਤੂੰ ਕਾਹਦਾ ਸ਼ਿਕਾਰੀ ਹੈ, ਮੈਂ ਸ਼ਿਕਾਰੀ ਆ ਉਹ ਜਵਾਨੀ ਦੀਆਂ ਗੱਲਾਂ ਸਨ, ਇਹ ਹੁਣ ਨਹੀਂ ਹੁਣ ਮੋਹਰੇ ਖਿਸਕ ਗਏ ਨੇ ਮੇਰੇ, ਉਹ ਭਾ ਅੱਗੇ ਪੈਂਦੇ ਤੂੰ ਸ਼ੇਰ ਫੜਿਆ ਤੇ ਇੰਜ ਕੀਤਾ ਤੇ ਉਹ ਕੀਤਾ, ਓ ਨਹੀਂ ਓਏ ਇੰਜ ਨਹੀਂ ਹੋਣਾ, ਬਿਲਕੁਲ ਨਹੀਂ ਹੋਣਾ ਇੰਜ, ਸ਼ੀਫਾ ਸ਼ਿਕਾਰੀ ਵਡੇਰਾ ਹੋ ਗਿਆ, ਓ ਤੂੰ ਰਹਿ ਜਾ ਐਡਾ ਸ਼ੀਫਾ ਸ਼ਿਕਾਰੀ, ਓ ਮੈਂ ਤੇਰੇ ਰੰਪੇ ਮਾਰਨੇ ਨਹੀਂ ਓਏ,
ਓਏ ਤੇਰੇ ਰੱਸਤੇ ਮਾਰਨਾ ਨਹੀਂ ਉਹ ਪੰਜ ਪਾਰੇ ਨੂੰ ਖੜਾ ਕਰ ਇਹਦੇ ਮੋਰੇ ਸੈੱਟ ਕਰ ਟੀਸ਼ਰਟ ਕਰ ਦੇ।